सारे ने प्यार भरी सत श्री अकाल करदे वीडियो की शुरुआत फिर तो चलिए इधर पशु वाले तो बाकी रे ही रे किया पाया वा तो कई किस्म का रे आ इस बार देखने मिल रहा पहला तो डी ए पी ओ जानते होंगे सी भी डी ए पी ओ एक बस रे तो एक यूरिया तो सुपर नू तो लोग वैसे जानते थे कई सालों तो पर इन्ना प्रचलित नहीं सी सुपर भी तो एक गला है अपना फॉस्फोरस जिवें डी ए पी कह लिए यूरिया नहीं है मिक्स तो बाकी लगे धार चोना गां लैके चलते उधर तो कर दें शुरुआत दें फिर अज थोड़ा जहा लेट उठे हैं रात गठा बनाते सैटेलाइट ट्रैक्टर नाल तो काफ़ी नेरा हो गया सी तो फिर त करके थोड़ा जहा घंटा लेट उठे हैं तो कर दें स्टार्ट काम फिर लाइटा लूटा करके बंद तो आप दिन की शुरुआत करनी होंगी ब्लैक कॉफी ज ग्रीन टी तो तो चाह चू तो बंद आ क्योंकि भार घटाने वाली होए हुए हैं महीना तो उत्ते हो गया यानी 40 दिन का प्रोसैस हो गया पूरा तो वेट लॉस हो रहा वा तो आने वाले टाइम च घटा के फिर ही दिखावे शकल हूँ तो चलता प्रोसैस अपना तो लो प्रोसैस आ जानी कोई वाला नहीं है भी कोई ये खास नहीं गा ट्रीटमेंट अपना भार घटाने लई तो बाकी इधर नाल जगह हैगी कुटिया साहब तो उ पाठ प्रकाश आ तो करके आवाज बच्चे आ रही है बाणी की तो बाकी गां लेके आने इधर इधर ही चल बढ़ते हैं तो मुर्गिया छड़ देना तो इधर चूचे बेची है छोटे तीन बचे थे मुर्गी समेत रौला पा रहे हैं तो गां लेके आने इधर पट्ठे खाती है उधर वो तो यह सारा सिस्टम हो गया सी चेंज आप बेला करता सी सारा एक कट्टी आ एक गां ते एक मज ये जानवर रख ले सी आपां चल भाई तो कट्टी भी खुली फिरदी आ ते इहनू वधिया घूमण फिरन नू चल भाई आ जा चल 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 उधर होएगा चल चल इधर क्योंकि उधर गेट खुला होंगे फिर कट्टी के भी नाल निकल जाती है चल उधर होया उधर तो इधर लाइन लाइया पन्ने के नाल अपना जो हल्दी लाई थी थोड़ी खाड़े वैसे वधिया इतने भी होगी हल्दी तो पर इतने घट हुई है बड़ा ध्यान नहीं दिता झोने के पई थी फिर भी आदि जोर जार न बेचारी हो गई है तो आ रह गया सीगा रैक लग्या हुआ रात नेरा होने करके इनू भी हूँ सवेरे बनावे तो करके छड़ता सीगा तो ये चलाउणी सरों जे तो इनू बाही करके निकले ही गिल तो ठीक है नहीं फिर रौनी कर देंगे थोड़ी जी लेट हो जूगी तो छे कनाल है तकरीबन तो इनू फिर बीज देंगे सरों तो जरा मखण घा सीगा वो स्कीम बदलती भी उन्होंने हम बाही करके आलू ही ला देने भी अचार अपने को वाधू है इस टाइम तो भी अचार नहीं सार लेना आप तो बाकी देखते हैं गां उबाला नहीं होंगे टाइम लगता हूँ मतलब तो क्योंकि गां खाली हुई है तो मशीन नाल मिनट पांच सत्त ही लगते पर मशीन कई धोन धान का पर अपने हाथ लगी हुई है धोन तो भी कोई बड़ा लम्मा चौड़ा काम नहीं है तो इतने ये दे नंबर से इन बन के चो देना होंगे आप सारे ने प्यार भरी सत श्री अकाल कर दें वीडियो की शुरुआत फिर तो सहज साहब हमें लगे हुआ पानी लाने सहज की ड्यूटी है अंदर तो साहब सिंह हैगा बहर तो मेसी होनी आने वाले आ करद वेट अच्छ चकनी गठा बहरले खेत तो बाकी करद तैयारी वैरी फिर बहुत की तो उन्ना टाइम कम जल जहा रहा वा तो बाकी देखा बहर बू के झोने वालों छुट्टी हो गई थी तो हूँ बढ़ा गांधी भी तैयारी मैं लगता पांच तरीक तक हो जूगी पानी लाता उन्होंने कठोक के पूरा रौनी करती नाल ही कणक की तो बाकी देखते हैं कम फिर किमें चल रहा अज किन्ने क बंदे आए अपने वाले आते हैं या एक दो होर मिलते आप क्योंकि काम थोड़ा जहा झुट्टी वाला जे अज लग जे बंदे बढ़ गए दो चार काम निबड़ जूगा नहीं फिर पांच किले चक लेंगे कट्ठा
ਤੇ ਬਾਕੀ 5 ਕਿੱਲੇ ਰਹਿ ਜਾਣੇ ਆ ਫਿਰ ਤੇ ਉਹ ਬਾਅਦ ਚ ਚੱਕ ਲਾਂਗੇ। ਪਹੁੰਚ ਗਿਆ ਮੈਂ ਸੀ ਫੌਜ ਲੈ ਕੇ, ਘੜੰਗਾ ਜਿਹਾ ਪਾ ਲਿਆ ਸੀ ਮਗਰ ਖਿੱਚੀ ਆਉਂਦਾ ਟਰੈਕਟਰ ਛੋਟਾ ਇਹਦੇ ਕੋਲ ਸੀਗਾ 36 ਪਾਵਰ ਦਾ। ਭਈਆ ਹੌਲੀ ਚਲਾ ਹੌਲੀ, ਉੱਤੇ ਚੜ ਜੂ ਕਿਸੇ ਦੇ, ਇਹ ਭੱਜਦਾ ਬਹੁਤ ਆ। ਉਹ ਤਾਂ ਪਾਉਣਾ ਬੇਕਰ ਸਰਦਾਰ ਕਿਉਂ, ਇਹ ਚ ਤਾਂ ਇਹ ਚਾਹ ਝੋਨਾ ਇਹਦੇ ਮਗਰ ਹੀ ਪਾ ਲਓ ਭਾਰਾਂ ਦੀ, ਕੱਢ ਲਓ ਇਹਨੂੰ ਉਹਦੇ ਮਗਰ ਪਾਉਣਾ। ਇਹਨੂੰ ਤਾਂ ਕੋਈ ਬਾਹਲਾ ਵੱਡੇ ਛੋਟੇ ਦਾ ਮਤਲਬ ਨੀ ਗਾ। ਤੇ ਇਹ ਹੈਗਾ ਵਾ ਆਪਣਾ ਭਾਰਤ TSP ਤੇ ਕੱਲੀ ਫਾਸਟ ਫੋਰਸ ਕਹਿ ਦਿੰਦੇ ਇਹਦੇ ਵਿੱਚ। ਤੇ ਜੇ ਆਪਾਂ ਕਿੱਲੇ 'ਚ ਪਾਉਂਦੇ ਹਾਂ ਇਹ ਤਾਂ 20 ਕਿਲੋ ਕਿੱਲੇ ਦਾ ਯੂਰੀਆ ਪਾਉਣਾ ਪਊਗਾ ਆਪਾਂ ਨੂੰ। ਪਰ ਜੇ ਆਪਾਂ ਮੂਹਰੇ ਛਿੱਟਾ ਦੇ ਸਕਦੇ ਹਾਂ ਵੈਸੇ ਕਿੱਲੇ ਮਗਰ, ਅਤੇ ਇਕੱਲਾ ਫਾਸਟ ਫੋਰਸ ਆ ਜਾਣੀ। ਅਤੇ ਕੱਲ੍ਹ ਬੰਦਾ ਆਇਆ ਗੱਡੀ ਵਾਲਾ ਤੋਂ ਲਾ ਕੇ ਸਿੱਟ ਗਿਆ ਘਰ, ਇਹ ਨਹੀਂ ਸੀ ਅਤੇ ਹੁਣ ਇਹਨੂੰ ਥੋੜ੍ਹਾ ਜਿਹਾ ਲਾਉਂਦੇ ਹਾਂ ਢੰਗ ਨਾਲ, ਅਤੇ ਘੱਟਦਾ ਸੀ ਇੰਨਾ ਕੁ ਆਪਣਾ, ਅਤੇ ਹੋ ਜੂਗਾ ਪੂਰਾ। ਹੁਣ ਪਹੁੰਚ ਗਿਆ ਖੇਤ, ਅਤੇ ਬਾਕੀ ਟਰਾਲੀ ਪਾ ਲਏ ਸੀਗੇ ਵੱਡੀ, ਅਤੇ ਅੱਜ 36 ਮਗਰ ਜਾਣੀ ਪਾਤੀ ਆ, 16 ਫੁੱਟ ਹੀ ਜਾਣੀ ਐਸ਼ਰ ਮਗਰ ਕਹਿੰਦੇ ਜਿਵੇਂ ਆਪਾਂ ਕਹਿੰਦੇ ਘਾਵ 'ਤੇ ਬਣੀ ਹੈ ਵੱਡੀ ਟਰਾਲੀ, ਅਤੇ ਅੱਜ ਪਾਤੀ ਇਹਦੇ ਮਗਰ ਅਤੇ ਗੱਠਾ ਚੱਕਣੀ ਆ। ਵੱਡਾ ਖੜ੍ਹਾ ਸੀ ਟਰੈਕਟਰ ਅੰਦਰ, ਅਤੇ ਇੱਕ ਹਰਜਿੰਦਰ ਕੋਲ 42 ਝੋਨਾ ਵੱਢਦਾ ਸੀਗਾ, ਅਤੇ ਫਿਰ ਐਵੇਂ ਸੀ ਲੈ ਕੇ ਆਏ ਉੱਥੋਂ 36 ਕਾੜਿਓ, ਅਤੇ ਇਹਦੇ ਮਗਰੀ ਪਾਤੀ ਟਰਾਲੀ, ਅਤੇ ਇੱਧਰ ਆਪਣੇ ਇੱਧਰ ਮੂਹਰੇ ਖੂੰਜੇ 'ਤੇ ਚਿਣ ਦਿੰਦੇ ਇਹਨੂੰ। ਬਸ ਸਹੀ ਆ, ਇੰਨੀ ਜਗ੍ਹਾ ਰੱਖ ਲਓ, ਦੂਜੀ ਦਾ ਲੰਮਾ ਤਾਂ ਜਦੋਂ ਮਰਜ਼ੀ ਵਧਾ ਲਿਓ ਗਾਂ ਨੂੰ। ਇਹ ਖੂੰਜੇ ਜੀ ਚੀਜ਼ ਲਾ ਦਿਓ ਇੱਧਰ ਨੂੰ ਭਰਾਂ ਦੀ, ਆਹ ਬੱਟ ਤੋਂ ਨਾਲ ਹੈ ਇੱਧਰ ਨੂੰ ਕਿ ਨਹੀਂ, ਦੇਖ ਲਓ ਬਾਕੀ ਕਿਵੇਂ ਲੋਟ ਆਉਂਦਾ ਵਾ। ਗੱਠਾਂ ਤਾਂ ਠੀਕ ਬੰਨੀਆਂ, ਊਂ ਬਾਹਲੀ ਹੈ ਨਹੀਂ ਪਰਾਲੀ ਉਸ ਹਿਸਾਬ ਨਾਲ, ਆਹ ਚੱਕੀ ਜਾਂਦੀ ਆਹ ਚੱਕ ਲਓ, ਉਹ ਦੂਜੀ ਹਰਮਨ ਵਾਲੀ ਫਿਰ ਚੱਕ ਲਾਂਗੇ ਦੋ ਦਿਨ ਰੁਕ ਕੇ, ਉਹ ਤਾਂ ਰੌਣੀ ਕਰਨੀ ਹੈ ਜੇ ਨਾ ਵੀ ਹੋਇਆ ਤਾਂ। ਬਾਕੀ ਚੱਕੇ ਤਾਂ ਪਤਾ ਲੱਗ ਜੂ ਕਿਵੇਂ ਨਿਬੜਦਾ ਕੰਮ। ਆਧਾ ਕਿੱਲਾ ਇਹਨਾਂ ਨੇ ਚੱਕਤਾ ਇੱਦਾਂ ਹੀ ਸਿੱਧਾ ਹੀ, ਆ ਵੀ ਐਂ ਚੱਕ ਲਿਓ ਮੂਹਰੇ ਖੂੰਜਾ ਜਿਹਾ, ਪੌਣੇ 2 ਕਿੱਲੇ ਵਾਲਾ ਵੀ ਚੱਕ ਲਿਓ ਨੇੜੇ ਨੇੜਿਓ, ਇਹ ਵਾਲਾ ਨੇੜੇ ਹੈਗਾ ਜਿਹੜਾ, ਓਨਾ ਟਾਈਮ ਲੱਗਦਾ ਟਰਾਲੀ 'ਚ ਕਿਹੜਾ ਘੱਟ ਲੱਗਦਾ ਵਾ ਓਨਾ ਹੀ। ਇਹੀ ਇਹਦੀ ਇੱਕ ਪ੍ਰੋਬਲਮ ਜੀ ਆ ਵੀ ਜਿਹੜੇ ਗੱਠਾਂ ਵਾ ਵੀ ਜਦੋਂ ਇਹ ਬਾਹਰ ਹੋ ਗਿਆ ਤਾਂ ਫਿਰ ਨਹੀਂ ਕੋਈ ਚੱਕਰ ਹੈਗਾ, ਅਤੇ ਆਪਣੇ ਬੰਨਣ ਵੱਲੋਂ ਹੀ 3 ਦਿਨ ਲੇਟ ਹੋ ਗਿਆ ਨੰਬਰ ਜਿਹਾ, ਅਤੇ ਚਲੋ ਫਿਰ ਵੀ ਠੀਕ ਰਹਿ ਗਿਆ ਕੰਮ, ਕੋਈ ਚੱਕਰ ਨਹੀਂ ਹੈਗਾ, ਚੱਲੀ ਜਾਂਦਾ ਇੱਦਾਂ ਹੀ। ਚੱਕਰ ਆਪਾਂ ਨੂੰ ਸੀਗਾ ਪੈਲੀ ਦਾ ਵੀ ਪਾਣੀ ਬਾਹਲੇ ਦਿਨ ਹੋ ਗਏ ਲੱਗੇ ਇਹਨੂੰ ਗਟੋਲੀ ਜੀ ਕਰਕੇ, ਪਰ ਉਹ ਵੀ ਆਪਣਾ ਤਜਰਬਾ ਪਾਸ ਹੋ ਗਿਆ ਵੀ ਜਦੋਂ ਥੱਲੋਂ ਪੂਰਾ ਤਲਾ ਜਾਂਦਾ ਸੁੱਕਾ ਵਾ ਨਾ, ਅਤੇ ਉਹ ਜਿਹਾ ਛੱਡ ਜਾਂਦੀ ਹੈ ਪਰਾਲੀ, ਅਤੇ ਫਿਰ ਦਾਣਾ ਵੀ ਸੁੱਕ ਜਾਂਦਾ ਪੂਰਾ। ਅਤੇ ਆਹ ਖੇਤ 'ਚ ਜ਼ਿਆਦਾ ਝੋਨਾ ਕਰਿਆ ਹੋਇਆ ਆਪਣਾ, ਇੱਥੇ ਤਾਂ ਖੁੱਡਾਂ ਹੀ ਹੁਣ ਮੈਨੂੰ ਦੇਖਣੀ ਪੈਣੀ ਆ। ਇੱਥੇ ਉਦਣ ਵੱਢਦੇ ਸੀ ਨਾ ਵੱਢਣ ਵਾਲੇ ਦਿਨ, ਕਾਫੀ ਐਂ ਖੁੱਡਾਂ ਪੈਰਾਂ ਦੀਆਂ ਜਿਹੜੀਆਂ ਵਾ ਆਪਣੀਆਂ, ਅਤੇ ਪੈੜਾਂ 'ਚ ਪੂਰਾ ਦੀਂਦਾ ਸੀਗਾ, ਅਤੇ ਝਾੜ ਨੂੰ ਵੈਸੇ ਵਧੀਆ ਰਿਹਾ ਪੂਰਾ, ਇਹ 31 ਕੁਇੰਟਲ ਦਾ ਹੋ ਗਿਆ ਛਾਣ ਛੂਣ ਪਾ ਕੇ, ਅਤੇ ਜਿਹੜਾ ਖਾੜੇ ਸੀਗਾ ਉਹ ਹੋਇਆ 33 ਦਾ, ਅਤੇ ਪੂਰਾ ਵਧੀਆ ਝਾੜ ਆ ਜਾਣੀ 30+। ਇਸ ਵਾਰ ਜਿਵੇਂ ਆਪਾਂ ਕਹਿ ਲਈਏ ਵੀ 35 ਦੇ ਬਰਾਬਰ ਹੀ ਆ, ਪਿਛਲੇ ਸਾਲ ਵੱਧ ਸੀਗਾ ਵੈਸੇ, ਪਰ ਇਸ ਵਾਰ ਆਪਣੇ ਟਾਈਮ ਦੇ ਹਿਸਾਬ ਨਾਲ ਵੀ ਠੀਕ ਆ, ਉਸ ਹਿਸਾਬ ਨਾਲ ਮੋਇਸਚਰ ਵੀ ਠੀਕ ਸੀਗਾ ਇਹਦਾ, ਕਿਉਂਕਿ ਇਹ ਤਾਂ ਸੋਕੀ ਵਾਲਾ ਗਿਆ ਝੋਨਾ ਆਪਣਾ ਕਾੜੇ ਵਾਲਾ, ਅਤੇ ਇਹ ਅਤੇ ਬਾਕੀ ਫਿਰ ਚਲਾਉਂਦੇ ਹਾਂ ਕੰਮ। 5 ਕਿੱਲੇ ਕਰਨੇ ਆ ਤਿਆਰ, ਅਤੇ ਬਾਸਮਤੀ 8 ਦੀ ਆਉਂਦੀ ਹੈ ਇਹ ਵੀ। ਕਿੱਲਾ ਪੌਣਾ ਕਿੱਲਾ ਤਾਂ ਚੱਕਿਆ ਗਿਆ, 1.25 ਕਿੱਲਾ ਚੱਕਿਆ ਗਿਆ, 1.5 ਕਿੱਲਾ ਤਾਂ ਉਹੀ ਹੋ ਗਿਆ, ਅਤੇ ਬਾਕੀ ਟਰਾਲੀ ਲਾ ਲਓ ਹੁਣ ਕੋਈ ਚੱਕਰ ਨਹੀਂ ਗਾ, ਚੱਕਿਆ ਗਿਆ ਨੇੜੇ ਨੇੜੇ ਜਿਹੜਾ ਤਾਂ ਜਿਹੜਾ ਸੀਗਾ। ਪਰ ਇਹਨੂੰ ਵਧਾਈ ਚੱਲਿਓ, ਉਰੇ ਨੂੰ ਟਰਾਲੀ ਲਾ ਕੇ, ਟਰਾਲੀ ਨਾਲ ਉੱਚਾ ਲੱਗੂਗਾ ਹੁਣ ਨਾਲ ਦੀ ਨਾਲ। ਪਹਿਲੇ ਲੋ 'ਚ ਜਾਣੀ ਦੂਜੇ ਵੱਡੇ ਨਾਲ ਕਾਫੀ ਤੇਜ਼ ਤੁਰਦੇ ਆ ਟਰੈਕਟਰ, ਇਹ 42 ਵੀ ਇਹ ਵੀ, ਅਤੇ ਉਹ ਦੂਜੇ 'ਚ ਵੀ ਇਹਨਾਂ ਨਾਲ ਰਲਦਾ ਨਹੀਂ ਦੂਜੇ ਲੋ 'ਚ, ਉਹਦੇ ਗਰਾਰੀ ਛੋਟੀ ਪਵਾਈ ਕਰਕੇ ਪਹਿਲੇ ਅਤੇ ਦੂਜੇ ਗੇਅਰ ਦੇ ਜਾਣੀ। ਬਾਕੀ ਕੰਮ ਖਿੱਚਦੇ ਹਾਂ, 5 ਕਿੱਲੇ ਕਰਨੇ ਆ ਤਿਆਰ ਪਹਿਲਾਂ। ਹਵਾ ਚੱਲਦੀ ਆ ਅੱਜ, ਵੈਸੇ ਮੌਸਮ ਥੋੜ੍ਹਾ ਜਿਹਾ ਘਸਮਸਾ ਜਿਹਾ ਵਾ, ਗੈਰ ਜੀ ਜਿਵੇਂ ਆਪਾਂ ਕਹਿ ਲਈਏ ਨਾ, ਧੂੰਆਂ ਟੈਪ ਜੇ ਆ, ਅਤੇ ਬਾਕੀ ਲਸ਼ਕੋਰ ਪੂਰੀ ਪੈਂਦੀ ਨਹੀਂ ਜਾਣੀ, ਉੱਪਰ ਦਾ ਸਾਫ਼ ਆ ਮੌਸਮ ਜਾਂ ਥੱਲੇ ਗੈਰ ਜੀ ਬਣੀ ਪਈ ਆ।
ਇੱਕ ਬੰਦਾ ਹੋਰ ਚਾੜ ਲਾ ਚਾੜਨਾ ਤਾਂ ਕਿ ਬਹੁਤ ਆ ਬਾਡੀ ਬਾਡੀ ਜੀ ਲਾ ਲਓ ਨਹੀਂ ਤਾਂ ਲਾ ਕੇ ਦੇਖ ਲਓ ਉਹਨਾਂ ਛੇਤੀ ਲੈ ਵੀ ਜਾਣਾ ਵਾ ਬਾਲਾ ਉੱਚਾ ਪੰਗਾ ਲੈਣ ਨਾਲੋਂ ਬਥੇਰੀ ਲੱਗ ਜਾਣੀ ਡਾਲੇ ਤੱਕ ਕੋਈ ਨਾ ਸਿੱਟ ਦੇ ਉੱਤੇ ਵੀ ਇੱਕ ਅੱਧਾ ਜਣਾ ਡਿੱਗਦਾ ਉੱਪਰ ਸਿੱਟ ਦੇ ਅਸੀਂ ਜਾਂ ਬਾਅਦ 'ਚ ਸਿੱਟ ਦੀ ਇੱਥੇ ਲਾ ਲਾ ਥੱਲੇ ਇੱਕ ਦੋ ਬਾਅਦ 'ਚ ਸਿੱਟ ਦੀ ਉਹਨਾਂ ਹੀ ਨੇੜੇ ਹੀ ਆਪਾਂ ਕਿਹੜਾ ਬਾਹਲੀ ਦੂਰ ਲਿਜਾਣੀ ਆ ਉਹਨੀ ਲਾਉਣੀ ਸੌਖੀ ਆ ਟਰਾਲੀ ਕਰ ਲਈ ਲੋੜ ਜਿੰਨੀ ਕੁ ਸੌਖੀ ਤਰੀਕੇ ਨਾਲ ਹੁੰਦੀ ਆ ਖਿੱਚਦਾ ਕੇ ਕੰਮ ਆ ਜੀ ਸ਼ਾਮ ਤੱਕ ਮੇਸੀ ਸਿਰ 'ਤੇ ਚੱਕਦਾ ਇਹਨੂੰ ਫਿਰ ਮੈਂ ਚੁਕਾਈ ਜਾਂਦਾ ਬਾਕੀ ਬੰਦੇ ਤਾਂ ਚੱਕੀ ਜਾਂਦੇ ਆਪੇ ਹੌਲੀਆਂ ਹੀ ਆ ਵੈਸੇ ਪਰਾਲੀ ਬਹੁਤ ਸੁੱਕੀ ਆ ਇਹ ਸਿੱਧਾ ਕਰਕੇ ਲਾ ਕਿੱਧਰ ਨੂੰ ਲਾਦਾ ਇਹ ਸਿੱਧਾ ਕਰਕੇ ਵਿਚਾਲੇ ਲਾ ਲਓ ਨਾ ਪੂਰਾ ਸਿਰੇ ਬਣ ਗਿਆ ਪੂਰਾ ਹੁਣ ਤਾਂ ਇਹਦਾ ਪੂਰਾ ਹੈ ਨਾ ਥੱਲੇ ਵੱਢ ਵੱਢ ਗਿਆ ਛਾਂਗਣ ਵਾਲੀ ਛਾਂਗ ਦਿੰਦੇ ਆ ਤੇ ਬਾਕੀ ਲੱਗ ਜੂ ਪਤਾ ਕਿਵੇਂ ਤੌਰ ਤੇ ਬਾਕੀ ਨਿੰਬੂ ਵੀ ਹੋ ਗਿਆ ਸੈੱਟ ਹੁਣ ਤਾਂ ਲੱਗਿਆ ਫਲ ਬਹੁਤ ਆਹ ਵੀ ਲੱਕੜਾਂ 'ਚ ਚੱਕ ਕੇ ਲੱਦ ਲੈਂਦੇ ਟਰਾਲੀ 'ਚ ਹੁਣ ਸੱਦ ਦੇ ਉਹਨੂੰ ਬੰਦੇ ਨੂੰ ਸਾਫ ਜਿਹਾ ਹੋਜੂ ਕੋਠੀ ਕਮਾਦ ਦੇ ਦੇਖ ਸਕਦੇ ਹਾਂ ਹਾਈਟ ਕਿਵੇਂ ਆ ਅਤੇ ਪਰ ਇਹ ਢਹਿ ਢੇਰੀ ਜਿਹਾ ਹੋ ਗਿਆ ਇਹ ਡਿੱਗ ਪਿਆ ਸੀਗਾ ਪਰ ਫਿਰ ਵੀ ਬੰਨਤਾ ਸੀ ਆਪਾਂ ਅਤੇ ਕਨਾਲ ਥਾਮ ਆ ਇਹ ਪੂਰੀ ਅਤੇ ਬਾਕੀ ਮਸ਼ੀਨ ਆ ਗਈ ਸੀਗੀ ਬੇਲਰ ਅਤੇ ਰਾਤ ਰਹਿ ਗਿਆ ਸੀ ਕੰਮ ਵਿੱਚ ਅਤੇ ਇੱਕ ਰਾਹ ਦਾ ਸੀਗਾ ਵੀ ਕਿਤੇ ਲੰਘਣੀ ਨਹੀਂ ਮਸ਼ੀਨ ਇਹ ਟੇਢੀ ਜਿਹੀ ਆ ਥੋੜ੍ਹੀ ਜਿਹੀ ਟਰੈਕਟਰ ਤੋਂ ਬਾਹਰ ਚੱਲਦੀ ਆ ਅਤੇ ਰਾਹ ਆਪਣਾ ਹੈਗਾ 11 ਫੁੱਟ ਪਰ ਲੰਘੀ ਆਈ ਮਸ਼ੀਨ ਵਧੀਆ ਜਾਣੀ ਇਹ ਵੀ ਦਰਜੀ ਵਾਲਾ ਕੰਮ ਹੀ ਆ ਪੂਰਾ ਕੀ ਕਹਿੰਦੇ ਉਹਨੂੰ ਫੀਡਰ ਕਹਿੰਦੇ ਕੀ ਕਹਿੰਦੇ ਉਹ ਜਿਹੜਾ ਥੱਲੇ ਚੱਲਦਾ ਹੁੰਦਾ ਉਹ 'ਚ ਮਸ਼ੀਨ ਦੇ ਕੱਪੜੇ ਵਾਲੀ ਦੇ ਫਿਰਕੀ ਦਾ ਧਾਕੇ ਵਾਲੀ ਆ ਗਈ ਜੀ ਤੇ ਬੇਟਾ ਇੱਕ ਹੋਰ ਸੀਟਰ ਕਹਿੰਦਾ ਕਿ ਨਹੀਂ ਉਹਨੂੰ ਮੇਰਾ ਇਹ ਉਹ ਹੈ ਸੀਟਰ ਹੀ ਆ ਤੇਰਾ ਆਹ ਜਿਹੜੀ ਚੀਜ਼ ਆ ਇਹਨੇ ਜਦੋਂ ਇੱਥੋਂ ਗੰਢ ਦਿੱਤੀ ਇਹਨੇ ਇਹਦੇ ਤੋਂ ਧਾਗਾ ਲਵਾਂ ਇਹ ਬੰਦੇ ਦਾ ਕੰਮ ਇਹੀ ਕਰਦਾ ਗੋਲ ਗੰਢ ਇਹ ਦਿੰਦਾ ਉਹ ਰਾਜਨੀਤੀ ਵਾਲੀ ਜਿਹੜੀ ਇਹ ਗੰਢ ਆ ਉਹ ਇਹਦਾ ਮੇਨ ਇਹਨਾਂ ਨੇ ਸਫਾਈ ਕਰਨੀ ਧਾਗਾ ਬਣਿਆ ਨਹੀਂ ਕੋਈ ਮੂੰਹ ਨਾ ਕੱਢ ਕੇ ਛੱਡਦੀ ਇਹ ਲੇਟ ਉੱਠਿਆ ਅੱਜ ਮੈਂ ਕਿਹਾ ਲੇਟ ਕਰੀ ਫਿਰਦਾ ਪ੍ਰੋਗਰਾਮ ਜਿਹਾ ਸਾਰਾ ਮੈਂ ਕਿਹਾ ਲੇਟ ਕਰੀ ਫਿਰਦਾ ਪ੍ਰੋਗਰਾਮ ਜਿਹਾ ਉਹਦਾ ਕਿਸੇ ਨੂੰ ਪਹਿਲਾਂ ਠਾ ਦਿਆ ਕਰੋ ਘੰਟਾ ਵਾ ਗੰਨੇ ਤਾਂ ਬੈਠੇ ਆ ਆਪਣੇ ਝੂਪਣ ਨੂੰ ਹੈ ਨਾ ਪੈ ਗਿਆ ਪਾਣੀ ਲਾਉਣਾ ਇਹਨੂੰ ਹੁਣ ਇਹਦੇ ਕਰਕੇ ਲਾਇਆ ਨਹੀਂ ਪਾਣੀ ਲਾਉਣਾ ਇਹ ਤਾਂ ਮਾਰਚ ਮੂਰਚ ਚ ਵੱਢਾਂਗੇ ਇਹਨੂੰ ਐਨ ਬਣ ਜੂ ਪੂਰਾ ਮਿਠਾਸ ਕਿਉਂਕਿ ਸ਼ੱਕਰ ਨਾ ਪਹਿਲਾਂ ਕੱਚੇ ਦੀ ਬਣਦੀ ਨਹੀਂ ਪੱਕੇ ਦੀ ਬਣਦੀ ਆ ਪੂਰੀ ਫਿਰ ਇਕੱਠੀਆਂ ਕਰਦੀਆਂ ਸੀਗੀਆਂ ਆਪਣੀਆਂ ਗੰਢਾਂ ਜਿਹੀਆਂ ਪਰਾਲੀ ਦੀਆਂ ਨਿਬੜ ਗਿਆ ਸੀ ਕੰਮ ਅਤੇ ਹੁਣ ਲੱਗੇ ਆ ਪੋਚਾ ਪਾਚੀ ਜੀ ਕਰਨ ਮਤਲਬ ਤੰਗਈ ਨਾ ਜਿਹੜੀ ਮਾੜੇ ਮੋਟੇ ਖੂੰਜਿਆ ਖਾਂਜਿਆਂ ਦੇ ਖਿਲਰੀ ਆ ਉਹਨੂੰ ਇਕੱਠੀ ਕਰਕੇ ਢੇਰੀ 'ਤੇ ਚਾੜ ਦਾਂਗੇ ਬਾਕੀ ਤਵੀਆਂ ਲੈ ਚੱਲੇ ਹਾਂ ਵੱਡੀਆਂ
ਜਮਾਂ ਸੁੱਕੀ ਪੈਲੀ ਆ ਮਾੜਾ ਜਿਹਾ ਅੰਸ਼ ਹੈਗਾ ਉਹ ਨੇਕੀ ਜਿਹਾ ਗੈਲੇ ਬੰਦਾ ਜਾਣੀ ਤੇ ਪਰ ਉਹ ਤਵੀਆਂ ਲੱਗਦੀਆਂ ਪੂਰੀਆਂ ਦੋਰ ਨੂੰ ਇੱਦਾਂ ਦਾ ਕੇ ਕੰਮ ਜਾਣੀ ਤਵੀਆਂ ਜੇ ਲੱਗ ਗਈਆਂ ਫਿਰ ਕੋਈ ਚੱਕਰ ਨਹੀਂ ਵੱਟ ਵੜਨੀ ਚਾਹੀਦੀ ਆਲੂਆਂ ਦੀ ਅਤੇ ਉਹ ਹੋਰ ਕੋਈ ਬਾਹਲਾ ਚੱਕਰ ਨਹੀਂ ਹੈਗਾ ਅਤੇ ਵਾਟੇ ਦੀ ਮਸ਼ੀਨ ਦੀ ਆਪਣੇ ਵਾਲੀ ਥੋੜ੍ਹੀ ਜਿਹੀ ਚੌੜੀ ਹੁੰਦੀ ਹੈ ਮਿੱਟੀ ਡਿੱਗਦੀ ਘੱਟ ਆ ਜਿਹੜੀ ਪਹਿਲਾਂ ਪੁਰਾਣੀਆਂ ਮਸ਼ੀਨਾਂ ਸੀ ਉਹਨਾਂ ਦੀ ਮਿੱਟੀ ਜ਼ਿਆਦਾ ਡਿੱਗ ਪੈਂਦੀ ਆ ਵੱਟਾਂ ਤਿੱਖੀਆਂ ਜਿਹੀਆਂ ਹੋ ਜਾਂਦੀਆਂ ਵਾ ਅਤੇ ਬਾਕੀ ਬੀਜਣੇ ਵੀ ਪੈਣੇ ਹੀ ਆਪਾਂ ਨੂੰ ਕਿਉਂਕਿ ਹੁਣ ਰੋਣੀ ਤਾਂ ਕਰ ਨਹੀਂ ਸਕਦੇ ਚੱਕਰ ਸਾਰਾ ਸੀ ਉਹ ਗਟੋਲੀ ਜੀ ਦਾ ਪਰ ਗਟੋਲੀ ਜੀ ਆਪਾਂ ਛੱਡੀ ਨੀਗੀ ਜਾਣੀ ਖੇਤ ਸੁਕਾ ਲਿਆ ਪਰ ਜੇ ਪੈਲੀ ਤਾਂ ਬਣ ਜੂਗੀ ਕਿਉਂਕਿ ਇਹ 'ਚ ਵੀ ਪਲਟਾਵੇਂ ਹਲ ਫਿਰੇ ਹੋਏ ਆ ਤਾਂ ਕਰਕੇ ਪੈਲੀ ਪੋਲੀ ਆ ਅਤੇ ਨਹੀਂ ਤਾਂ ਤਵੀਆਂ ਲੱਗਣੀਆਂ ਸੀ ਇੰਨੇ ਖੇਤ ਸੁੱਕੇ 'ਚ ਅਤੇ ਮੇਸੀ ਆਲਾ ਦਾਲਾ ਜਿਹਾ ਇਕੱਠਾ ਕਰਕੇ ਤੰਗਲੀ ਨਾਲ ਢੇਰੀਆਂ ਲਾਈ ਜਾਂਦਾ ਵੀ ਇਹਨੂੰ ਹੁਣ ਚੱਕ ਦਾਂਗੇ ਟਰਾਲੀ 'ਚ ਥੋੜ੍ਹਾ ਜਿਹਾ ਰਹੇਗਾ ਮਾਲ ਨਹੀਂ ਇਹ ਪਰਾਲੀ ਜੀ ਤੰਗ ਬਹੁਤ ਕਰਦੀ ਆ ਆਲੂਆਂ ਨੂੰ ਅਤੇ ਵਾਹੁਣ ਨੂੰ ਵੀ ਪਹਿਲੇ ਜਿਹੜੀ ਟੱਕਰਾਈਆਂ ਮਰਾਈ ਜਾਂਦੀ ਉਹਦੇ ਵਿੱਚ ਫਸੀ ਜਾਣਾ ਹੁੰਦਾ ਇਹਨੇ ਤਾਂ ਕਰਕੇ 10-15 ਪੱਲੀਆਂ ਜਿਹੀਆਂ ਹੋਣੀਆਂ ਇਹ ਚੱਕ ਦੇਣੀਆਂ